हेलो, सत श्री अकाल गाइस। ते मतलब कि यार 3 हफ्ते हो चले हैं ते कोई भी ब्लॉग नहीं आया यार। हुण तुहानूं पता गर्मियां दा मौसम है ते किते असीं घूमण वगैरह वास्ते गर्मी दे छणा जा नहीं सकदे। चलो ठंड दे ते चलो है ना कपड़े कुपड़े पा के मोटे 7-8 ते चल जाईदा वा, पर गर्मी दे विच यार नहीं चलदा है ना। गर्मी दे विच यार लोह पैंदी है मोटरसाइकिल ते, इस करके नहीं जाया जांदा। ते हुण तुहानूं पता जदों घूमण वगैरह जाईदा ते ब्लॉग शूट करीदा वा, ते हुण घूमण वगैरह इन्ना मतलब गए भी नहीं कदे भी। ते अज इस मैं ब्लॉग दे तुहानूं दिखाऊंगा, मैं मोटरसाइकिल थोड़ी जी टेप करवाई है ते मतलब कि जिन्होंने छोटा जिहा लिटल मोडीफाई टेप दे नाल कीता है, मतलब स्क्रैच वगैरह आ गए सीगे यार, ते मैं सोचिया टेप करवा दईए ते टेप करवाईए। ते मोटरसाइकिल अज तुहानूं मैं विखाउणा, बस ज़्यादा वड्डा ब्लॉग नहीं होगा, घट्टो घट्ट 5-6 मिंट का होने वाला है। ते मैं मोटरसाइकिल इत्थे शामिल लै आवां, मोटरसाइकिल खलोता उत्थे अंदर बरांडे च आ जाओ। ते बाकी मैं जो जो करवाया वा इत्थे किन्ने पैसे लगे आ ये मैं तुहानूं वीडियो दे एंड विच दसांगा। ते पहलां ते वेखो मैं की करवाया वा, पहले सिनमैटिक शॉट वेख लो, बाकी तुहानूं मैं डिटेल दे विच दसदा वा। वेखो कि सिनेमैटिक शॉट्स से वेख ही ले, बाकी हूँ मैं तुम्हें डिटेल में दसदा वा कि स्टीकर ते किन्ने पैसे लगे हैं, ते मतलब किन्ने दा एक स्टीकर बनया वा, बाकी सारा कुछ इंस्टाग्राम आईडी जो भी स्टीकर वगैरह छपाया किन्ने दा एक स्टीकर है, ते टोटल किन्ने पैसे बन गए हैं, ते टोटल मतलब किन्ना इहदा मतलब सारा समान साडा लग चुका। होर भी नवा लवाया वा ते पहला स्टार्टिंग करते हैं इंस्टाग्राम आईडी तो आ जी है, ते आ तुहानूं पता इन्ना कु लोगो बनाउण वास्ते 50 रुपये लै देंदे आ। ते आ जिहड़ा आ इह भी मेरे ख्याल नाल 60-70 रुपए का, आ दोवें चीज़ां हड्डियां लिखियां गईआं, आ 50 ते इहदे 60-70 मतलब 110 हो गए। ते आ जिहड़ी गन आ इह 50 दी, आ जिहड़ी मैं आईडी लिखवाई सी इह भी मैं 50 दी लिखाई आ, टोटल इत्थों लै गए इत्थों तक। इह चलो इन्नी निक्की जिही इस करके 50 दी लिखी गई, उह चलो वड्डी आ इस करके है ना 100 दे उत्ते कम निपट टप गया वा। ते आ मैं इत्थे डिस्कवर लिखवाता, मैं पहलां इत्थे ब्लैक टेप करवाई सारे, तो मैं तो स्क्रैच वगैरह पे है ना शो नहीं करेंगे दिखेंगे नहीं, तो मैं ब्लैक टेप इस करके करवाई कि चल है ना इतने स्क्रैच वगैरह पे आ दिखेंगे नहीं, बस यही मेन रीज़न है टेप वगैरह कराने का। तो इतने मैं डिस्कवर लिखवाता, तो इतने इन्हें मेरे ख्याल के नाल 100 रुपया लिया है, इतने पता नहीं 50 ले हूँ मैनू ना चेता नहीं है चजना, बाकी मैं वीडियो के एंड तुम सारा टोटल करके दसागा। बाकी आम इतने लिखवाए आ लिखवाया आखने इतने छपवाया, मैं वेख्या है यार कि सोहना लगा मैं, मतलब सिर्फ ब्लैक आए आ, बाकी सिल्वर थले जो हों क्रोम उ है। तो आने एक पीस बनाया मेरे ख्याल 50 का, तो इस साइड भी मैं फिर बनवा लिया, तो इतने 100 रुपये लग गए। तो बाकी मैं ये आ पवाए थे, बाकी आ भी पवाए ये रेस वाले मुठियां जी दोवें साइडा पाइं ने, आ दोवें मैनू पै गई ने 50 दी, आ मैनू मुठियां पै गई 50 दी, ये भी हो गए 100। तो बाकी होरन लवाया वा यार, होरन तो यार मैं डबल लए थे, मगर डबल होरन तो लए एक मैं डबल होरन मतलब पता नहीं यार की चक्कर है वायरिंग दे, एक बार खराब हो गई थी सारी वायरिंग, तो दो होरन ही चलते जे एको होरन चलता है, तो कि मैं दो होरन लाते खुद ही लाए ही घर ही, तो लाते तो यार पटाके पै गए मोटरसाइकिल ने, वायरिंग जी सड़ गई होरन वाली, वेखो आ जी मेन वायर जाती है ना, हाँ इतों जाके सारी इतों अंदरों टैंकी के थल्यों मतलब कि यार सारी सड़ गई ही। तो मैं फटाफट है ना चाबी बंद की मोटरसाइकिल, मैं हजे होरन ला के नहीं, मैं बस इतों कित 50 मीटर ही गया होना वा, बस मोटरसाइकिल धुआं धुआं हो गया, तो मैं फिर फटाफट चाबी बंद की, मैं पता नहीं की हो गया वा, तो गलती मेरी सी कि होरन की कोई गलती नहीं कि मैं दो होरन लाते इस करके अग निकल गई धुआं निकल गया, गलती यही कि यार होरन ला के ना आखो इतें जो दो तारा आवलियां ने मैं विखा दिना, आ जड़िया दो तारा ने ये टच हो गई हैं लोहे के नाल, आ चीज़ के इतर टच हो गई, तो इस करके पटाके पै गए, बस होर कोई रीज़न नहीं गा, सारी इतों सड़ गई। फिर मैं आपे मतलब कि टैंकी लाई उत्तों, तो फिर मैं मतलब कि टेप लपेटी, तार जड़ी ही गर्म होने सड़ गई, तो मैं फिर उन्होंने चंगी तरह
ਕਰਕੇ ਨਾ ਉਹਨੂੰ ਮਤਲਬ ਕਿ ਸਾਫ਼ ਚੰਗੀ ਤਰ੍ਹਾਂ ਅਤੇ ਲਪੇਟੀ ਉਹਦੇ 'ਤੇ ਟੇਪ ਸਾਰੀ ਬਲੈਕ ਟੇਪ ਮਾਰੀ, ਮੈਂ ਕਿਹਾ ਫਿਰ ਨਾ ਕਿਤੇ ਕੋਈ ਚਿੰਗਾਰੀ ਚੁੰਗਰੀ ਪੈ ਜੇ। ਫਿਰ ਮੈਂ ਮਤਲਬ ਕਿ ਹੋਰਨ ਚੱਲਦਾ ਅਜੇ ਵੀ, ਹੁਣ ਕੀ ਹੋਇਆ ਕਿ ਯਾਰ ਇਹਦੇ ਵਿੱਚੋਂ ਅੱਗ ਨਿਕਲ ਆਈ ਸੁੱਚ ਦੇ ਵਿੱਚੋਂ ਹੋਰਨ ਦੇ, ਆਹ ਹੁਣ ਫ੍ਰੀ ਹੋ ਗਿਆ ਵਾ, ਇਹ ਨਹੀਂ ਵੱਜਦਾ ਹੋਰਨ ਨਹੀਂ ਵੱਜਦਾ ਹੁਣ, ਸੁੱਚ ਖਰਾਬ ਹੋ ਗਿਆ ਇਹਦੇ ਵਿੱਚੋਂ ਧੂੰਆਂ ਨਿਕਲ ਆਇਆ ਸੀਗਾ, ਬਾਕੀ ਧੂੰਆਂ ਵੀ ਯਾਰ ਇਸ ਕਰਕੇ ਹੀ ਨਿਕਲਿਆ ਕਿ ਉਹ ਥੱਲੇ ਹੋਣਾ ਤਾਰ ਜੁੜ ਗਈ ਅਤੇ ਉਹਦੇ ਨਾਲ ਹੀ ਉਹ ਵੀ ਸੁੱਚ ਵੀ ਖਰਾਬ ਹੋ ਕੇ ਸੜ ਗਿਆ ਵਾ, ਉੱਦਾਂ ਹੀ ਠੀਕ ਹੋ ਜਾਣਾ ਵਾ, ਬਾਕੀ ਜੇ ਨਾ ਠੀਕ ਹੋਇਆ ਤਾਂ ਆਹ ਸਾਰੀ ਚੀਜ਼ ਨਵੀਂ ਪਊਗੀ, ਆਹ ਜਿਹੜੀ ਇਹ ਪਹਿਲਾਂ ਵੀ ਨਵੀਂ ਪਾਈ ਸੀ, ਇਹ ਪਹਿਲਾਂ ਵੀ ਹੋਰਨ ਖਰਾਬ ਹੋਇਆ ਸੀ, ਇਹਨੂੰ ਹੋਏ ਹਜੇ 5-6 ਮਹੀਨੇ ਹੋਏ ਨੂੰ ਪਾਏ ਨੂੰ, ਮਗਰ ਫਿਰ ਹੁਣ ਸਾਰੀ ਆ ਨਵੀਂ ਚੀਜ਼ ਪਊਗੀ, ਬ੍ਰੇਕ ਵੀ ਤਾਂ ਵੀ ਅਤੇ ਮਤਲਬ ਕਿ 450 ਦੀ ਪਊਗੀ ਜੇ ਸਾਰੀ ਚੀਜ਼ ਪਈ, ਤਾਂ ਉੱਦਾਂ ਜੇ ਹੋਰਨ ਇਕੱਲਾ ਸੁੱਚ ਠੀਕ ਹੋ ਗਿਆ ਫਿਰ ਤਾਂ ਤੁਹਾਨੂੰ ਪਤਾ 500 ਰੁਪਏ ਲੱਗਣਾ, ਇੰਨਾ ਕੋਈ ਖਾਸ ਲੱਗਣਾ ਨਹੀਂ ਹੈ। ਅਤੇ ਬਾਕੀ ਆਹ ਜਿਹੜੇ 2 ਇੰਡੀਕੇਟਰ ਆ ਅਤੇ ਆਹ ਮੇਨ ਜਿਹੜੀ ਲਾਈਟ ਆ, ਇਹ ਮੈਂ ਤਿੰਨੇ ਇਕੱਠੇ ਕਰਤੀਆਂ ਨੇ, ਆਹ ਤਿੰਨੇ ਵੀ ਇਕੱਠੇ ਆ ਅਤੇ ਫਰੰਟ ਵਾਲੇ 2 ਇੰਡੀਕੇਟਰ ਵੀ ਇਕੱਠੇ ਨੇ, ਉਹਨਾਂ ਇਕੱਠੇ ਚੱਲਦੇ ਆ, ਮੈਂ ਤੁਹਾਨੂੰ ਚਲਾ ਕੇ ਵਿਖਾ ਦਿੰਦਾ, ਦੇਖ ਸਕਦੇ ਇਹ ਵੀ 2 ਇਕੱਠੇ ਕਰਤੇ। ਅਤੇ ਇਹਦੇ ਵਿੱਚ ਯਾਰ ਬੈਕ ਲਾਈਟ ਵਿੱਚ ਪਤਾ ਨਹੀਂ ਕੀ ਪ੍ਰੋਬਲਮ ਹੋਈ ਸੀ, ਬ੍ਰੇਕ ਮਾਰਾ ਤਾਂ ਚੱਲਦੀ ਨਹੀਂ, ਫਿਰ ਮੈਂ ਆਪੇ ਨਾ ਕਾਰਗਿਰੀ ਕਰਕੇ ਅਤੇ ਆ ਤਿੰਨੇ ਮੈਂ ਇਕੱਠੀਆਂ ਕਰਤੀਆਂ, ਮੈਂ ਚਲੋ ਜੀ ਕੰਮ ਬਣ ਗਿਆ, ਚੱਲ ਪਈ ਮੈਨੂੰ ਲੱਗਾ ਖਰਾਬ ਹੋ ਗਈ ਲਾਈਟ, ਅਤੇ ਮੈਂ ਇਕੱਠੀਆਂ ਕਰਦੀ ਉੱਦਾਂ ਕਰਦੀ ਹੈ ਬੰਦ, ਮਤਲਬ ਉੱਦਾਂ ਬਸ ਹੋਰਨ ਵਾਲਾ ਸੁੱਚ ਹੀ ਖਰਾਬ ਹੈ, ਬਾਕੀ ਸਾਰੇ ਸੁੱਚ ਠੀਕ ਹੈ ਇਹਦੇ A to Z, ਮਤਲਬ ਹੋਰਨ ਦੇ ਕਰਕੇ ਪ੍ਰੋਬਲਮ ਹੈ। ਬਾਕੀ ਹੁਣ ਤੁਹਾਨੂੰ ਮੈਂ ਟੋਟਲ ਦੱਸਦਾ ਕਿੰਨੇ ਪੈਸੇ ਲੱਗੇ ਆ, 1 ਮਿੰਟ ਮੈਂ ਹੁਣ ਥੋੜ੍ਹਾ ਜਿਹਾ ਰਿਮਾਈਂਡ ਕਰ ਲਾਂ, ਵੀਡੀਓ ਨੂੰ 2 ਮਿੰਟ ਸਟੋਪ ਕਰ ਲਈਏ। ਇੱਕ ਚੀਜ਼ ਹੋਰ ਸੱਚ ਚੇਤਾ ਭੁੱਲ ਗਈ, ਆਹ ਜਿਹੜੀ ਮੈਂ ਟੈਂਕੀ ਉੱਤੇ ਟੇਪ ਕਰਵਾਈ ਆ, ਆਵਲੀ ਜਿਹੜੀ ਆ ਇਹ ਸਾਈਡਾਂ ਦੇ ਇੱਥੋਂ ਲੈ ਕੇ ਇੱਥੋਂ ਤੱਕ, ਅਤੇ ਇਹ ਉਹਨੇ ਕੀਤੀ ਸੀ 100 ਦੀ, ਇਹਦਾ ਮੈਂ ਰੇਟ ਦੱਸਣਾ ਭੁੱਲ ਗਿਆ। ਬਾਕੀ ਆਹ ਦੋਵੇਂ ਸਾਈਡਾਂ ਵੀ 100 ਦੀਆਂ ਸੀਗੀਆਂ ਬਲੈਕ ਟੇਪਾਂ ਦੀਆਂ, ਬਾਕੀ ਸਟੀਕਰ ਛਪਾਈ ਛੁਪਾਈ ਉਹ ਵੱਖਰੀ ਹੈ। ਐਂਡ ਇੱਕ ਆਹ ਜਿਹੜੀ ਚੀਜ਼ ਹੈ ਨਾ ਇੱਥੇ ਇੱਥੇ ਯਾਰ ਸਲੰਸਰ ਜਿਹੜਾ ਗਲ ਗਿਆ ਸੀਗਾ, ਸੋ ਇੱਥੇ ਟਾਂਕਾ ਲਵਾਇਆ, ਇਹਦੇ 'ਤੇ ਕੋਈ ਸਟੀਕਰ ਵਗੈਰਾ ਲਗਾਉਣਾ ਪੈਣਾ ਗੋਲ ਜਿਹਾ ਕੋਈ, ਵੇਖਦੇ ਹਾਂ ਲਵਾ ਦਿੰਦੇ। ਬਸ ਹੁਣ ਇੱਕ ਹੋਰਨ ਦਾ ਕੰਮ ਰਹਿ ਗਿਆ ਵਾ, ਅਤੇ ਬਾਕੀ ਇਹਦੇ ਸ਼ੋਕਰ ਭਰਵਾਉਣ ਵਾਲੇ ਆ, ਤੇਲ ਨਿਕਲਦਾ ਵਾ, ਇੱਕ ਇਹਦੇ ਉੱਤੇ ਵੀ ਜਾਂ ਤਾਂ ਟੇਪ ਕਰਵਾ ਦਾਂਗੇ, ਆ ਜਿਹੜੀ ਇੱਥੇ ਨਾ ਟੀ ਆ ਦਿਖੂਗੀ ਨਹੀਂ ਉੱਤੇ ਆਜੂਗੀ ਟੇਪ ਦੇ, ਅਤੇ ਜਾਂ ਚੇਂਜ ਕਰਵਾ ਦਾਂਗੇ ਬਸ। ਅਤੇ ਹੁਣ ਮੈਂ ਤੁਹਾਨੂੰ ਟੋਟਲ ਕਰਕੇ ਦੱਸਾਂ ਕਿੰਨੇ ਲੱਗੇ ਆ, 1 ਮਿੰਟ ਹੁਣ ਵੇਟ ਕਰੋ ਬਸ। ਮਤਲਬ ਕਿ ਯਾਰ ਆਲ ਓਵਰ ਸਾਰੇ ਮੋਟਰਸਾਈਕਲ 'ਤੇ ਹੋਰਨ ਨੂੰ ਮੈਂ ਪਹਿਲਾਂ ਪਾਇਆ ਨਹੀਂ, ਅਤੇ ਹੋਰਨ ਮੈਂ ਹਾਰਨਾਂ ਨੂੰ ਪਾਇਆ ਵਾ, ਅਤੇ ਹਾਰਨ ਆਏ ਸੀਗੇ 300 ਦੇ ਜੋੜੀ ਆਏ ਸੀਗੇ, ਅਤੇ ਇੱਕ ਤਾਂ ਹੁਣ ਖਰਾਬ ਹੋ ਚੁੱਕਿਆ, ਇੱਕੋ ਹੀ ਹੁਣ ਲਾਇਆ ਮੈਂ, ਇੱਕ ਸੜ ਗਿਆ ਸੀਗਾ, 2 ਲਾ ਦੇ ਨਾ ਇਕੱਠੇ ਇਸ ਕਰਕੇ ਸੜ ਗਿਆ ਸੀ, ਅਤੇ ਹਾਰਨ ਮਤਲਬ ਸਾਰਾ ਕੁਛ ਟੋਟਲ ਪਾ ਕੇ ਬਣ ਗਿਆ 950, 300 ਦੇ ਆਏ ਸੀਗੇ 2 ਜੋੜੀ ਹਾਰਨ, ਬਾਕੀ ਆ ਟੇਪ ਵਗੈਰਾ ਕਰਵਾ ਕੇ ਸਭ ਕੁਛ ਮਤਲਬ ਕਿ ਸਟੀਕਰ ਵਗੈਰਾ ਛਪਵਾ ਕੇ A to Z 350 ਦਾ, 350 ਆਖਣੇ ਆ, 950 ਦਾ ਨਾ ਖਰਚਾ ਆ ਚੁੱਕਿਆ। ਹੁਣ ਪਲੈਨ ਬਣਨ ਡਿਆ ਵਾ ਕਿ ਜਿਹੜਾ ਬੈਕ ਟਾਇਰ ਹੈ ਨਾ, ਅਸੀਂ ਪਹਿਲਾਂ ਵੀ ਚਲੋ ਚੌੜਾ ਪਵਾਇਆ ਵਾ, ਮਗਰ ਹੁਣ ਘੱਸ ਜਿਹਾ ਗਿਆ ਵਾ, ਅਤੇ ਹੁਣ ਥੋੜ੍ਹਾ ਪਲੈਨ ਜਿਹਾ ਬਣਨ ਡਿਆ ਵਾ ਕਿ ਇਹ ਤੋਂ ਵੀ ਹੋਰ ਚੌੜਾ ਪਾਈਏ, 1-2 ਪੁਆਇੰਟ ਜਿਹੜਾ ਹੁੰਦਾ ਮੈਨੂੰ ਨਹੀਂ ਪਤਾ, 1-2 ਪੁਆਇੰਟ ਹੁੰਦਾ, 1-2 ਇੰਚ ਹੁੰਦਾ ਵਾ, ਸੋ ਹੁਣ ਵੇਖਣੇ ਆ ਉਹ ਵੀ, ਹੁਣ ਥੋੜ੍ਹਾ ਜਿਹਾ ਚੌੜਾ ਪਾਉਂਦੇ ਹਾਂ, ਟਾਇਰ ਹਜੇ ਤਾਂ ਇੰਨਾ ਗਿਆ, ਇੰਨਾ ਚੌੜਾ ਨਹੀਂ ਹੈਗਾ ਮਤਲਬ। ਅਤੇ ਬਸ ਯਾਰ ਇਹੋ ਸੀਗੀ ਥੋੜ੍ਹੀ ਬਹੁਤੀ ਮੋਡੀਫਿਕੇਸ਼ਨ ਜਿਹੜੀ ਮੈਂ ਮੋਟਰਸਾਈਕਲ 'ਤੇ ਕਰਵਾਈ ਹੈ, ਕਿੱਦਾਂ ਦੀ ਲੱਗੀ ਕਮੈਂਟ 'ਚ ਜ਼ਰੂਰ ਦੱਸਿਓ, ਅਤੇ ਬਜਾਜ ਮੋਟਰਸਾਈਕਲ ਆਪਣਾ ਡਿਸਕਵਰ। ਇੱਕ ਚੀਜ਼ ਹੋਰ ਮੈਂ ਰਿਮਾਇੰਡ ਕਰਾ ਦੇਣਾ ਚਾਹੁੰਦਾ ਕਿ ਹੈਗਾ ਬਜਾਜ ਦਾ, ਮਗਰ ਇਹ ਬੁਲਟ ਨਾਲੋਂ ਘੱਟ ਤੇਲ ਨਹੀਂ ਖਾਂਦਾ। ਦੇਖੋ ਬੁਲਟ ਖਾ ਲੈਂਦਾ ਯਾਰ ਇੱਥੇ ਕਿਤੇ 1 ਲੀਟਰ ਦੇ ਵਿੱਚ ਕਿਤੇ 35 ਕਿਲੋਮੀਟਰ ਜਾਂਦਾ ਵਾ, ਕਿ ਜਿਹੜਾ ਮੇਰਾ ਡਿਸਕਵਰ ਆ ਬਜਾਜ ਡਿਸਕਵਰ 135 cc ਆ, ਅਤੇ ਮਤਲਬ ਕਿ 1 ਲੀਟਰ ਦੇ ਵਿੱਚ ਸਿਰਫ ਇਹ ਜਾਂਦਾ ਵਾ 40 ਕਿਲੋਮੀਟਰ, ਅਤੇ ਮਤਲਬ ਜੇ ਸਰਵਿਸ ਵਗੈਰਾ ਕਰਵਾਈ ਹੋਏ ਮਤਲਬ ਇੰਜਨ ਵਗੈਰਾ ਹੈ ਨਾ, ਤੇਲ ਵਗੈਰਾ ਪਵਾਇਆ ਹੋਇਆ ਇੰਜਨ ਦੇ ਵਿੱਚ, ਅਤੇ ਫਿਰ 45 ਕੁ ਕੱਢ ਜਾਂਦਾ ਵਾ, ਮਗਰ ਫਿਰ ਜਦੋਂ ਮਹੀਨਾ ਹੋ ਜਾਂਦਾ ਫਿਰ 40-42 ਬਸ ਇੱਥੋਂ ਥੱਕ ਹੀ ਜਾਂਦਾ ਵਾ। ਕਦੀ ਕਦੀ ਜੇ ਅਸੀਂ ਨਾ ਪੂਰਾ ਡਾਕ ਜਾਈਏ ਬਾਂ ਕਰਦੇ ਨਾ ਆਵਾਜ਼ ਕੱਢ ਕੇ ਜਾਈਏ ਪੂਰੀ, ਚਲੋ ਉਹਦੇ ਨਾਲ ਤਾਂ ਕੋਈ ਲਿੰਕ ਨਹੀਂ ਹੈਗਾ ਤੇਲ ਵਗੈਰਾ ਦਾ, ਤੇਲ ਉਤਰਾ ਇੰਜਨ ਦਾ ਵੱਡਾ ਆ, 135 cc ਆ, ਅਤੇ ਮਤਲਬ ਕਿ 40 ਲੀਟਰ ਜਾਂਦਾ ਆ, 40 ਲੀਟਰ ਰੱਖਣਾ, 40 ਕਿਲੋਮੀਟਰ ਜਾਂਦਾ 1 ਲੀਟਰ ਦੇ ਵਿੱਚ, ਅਤੇ ਬੁਲਟ ਵੀ ਯਾਰ 35 ਜਾਂਦਾ, ਹੁਣ ਵੇਖਦੇ ਆ ਬੁਲਟ ਲੈਂਦੇ ਹਾਂ, ਇਹਨੂੰ ਵੀ ਰੱਖਣਾ ਵਾ, ਇਹ ਵੀ ਆਪਣੇ ਕੋਲ ਹੀ ਰਹੂਗਾ, ਮਗਰ ਬੁਲਟ ਵੀ ਲੈਂਦੇ ਹਾਂ ਯਾਰ, ਕੋਈ ਇੰਨਾ ਹੈ ਨਾ 5 ਕਿਲੋਮੀਟਰ ਦੇ ਨਾਲ ਕੋਈ ਇੰਨਾ ਹੈ ਨਾ ਫਰਕ ਤਾਂ ਪੈਂਦਾ ਨਹੀਂ ਹੈਗਾ। ਅਤੇ ਬਾਕੀ ਇੱਕ ਗੱਲ ਹੋਰ, ਮੈਂ ਤੁਹਾਨੂੰ ਬੈਂਡ ਪਾਈਪ ਖੋਣਾ ਕਿੰਨਾ ਚੌੜਾ ਆ ਸਲੰਸਰ ਦਾ, ਵੇਖੋ ਜਿਹੜਾ ਇੰਜਨ 'ਚ ਇੰਜਨ ਦੇ ਵਿੱਚ ਹੋਣਾ ਨਿਕਲਦਾ ਬਾਹਰ ਨੂੰ,
ਤੁਸੀਂ ਕਿਸੇ ਵੀ ਮਤਲਬ ਕਿ ਮੋਟਰਸਾਈਕਲ ਦਾ ਵੇਖੋਗੇ ਇੰਨਾ ਚੌੜਾ ਬੈਂਡ ਪਾਈਪ ਨਹੀਂ ਹੁੰਦਾ ਹੈ ਨਾ, ਬਸ 135 ਸੀਸੀ ਦਾ ਹੀ ਡਿਸਕਵਰ ਦਾ ਇੰਨਾ ਚੌੜਾ ਬੈਂਡ ਪਾਈਪ ਆ। ਬਾਕੀ ਇੱਕ ਗੱਲ ਹੋਰ, ਜਦੋਂ ਮਤਲਬ ਕਿ ਮੋਟਰਸਾਈਕਲ ਸਟਾਰਟ ਹੁੰਦਾ ਹੈ ਨਾ, ਵੱਧ ਤੋਂ ਵੱਧ 1 ਮਿੰਟ ਦੇ ਵਿੱਚ ਵਿੱਚ ਆ ਜਿਹੜੀ ਇਹਦੀ ਸਾਈਡ ਹੈ ਨਾ ਇੰਜਨ ਦੇ ਲਾਗੇ ਜਿਹੜਾ ਬੈਂਡ ਪਾਈਪ ਹੈ ਨਾ ਸਟਾਰਟ ਹੁੰਦਾ ਜਿੱਥੋਂ, ਉਸੇ ਵੇਲੇ ਗਰਮ ਹੋ ਜਾਂਦਾ ਉਸੇ ਵੇਲੇ, ਮਤਲਬ ਕਿ ਇੰਨੀ ਪਾਵਰ ਹੈ ਨਾ ਤੁਸੀਂ ਸਮਝ ਸਕਦੇ ਹੋ। ਅਤੇ ਬਾਕੀ ਇਹਦੀ ਟੋਪ ਸਪੀਡ ਹੈਗੀ ਆ ਮੇਰੇ ਖਿਆਲ ਨਾਲ, ਮੈਂ ਭਜਾਇਆ ਵੀ ਨਹੀਂ ਆ, ਬਾਕੀ ਜੇ ਭਜਾਇਆ ਫਿਰ ਸਪੀਡ ਵਾਲੀ ਸੂਈ ਖਰਾਬ ਆ। ਮੈਂ ਯਾਰ ਸਪੀਡ ਤੁਹਾਨੂੰ ਪਤਾ 100 ਤੋਂ 100+ ਹੀ ਹੋਣੀ ਆ, 100+ ਹੀ ਹੋਣੀ ਆ। ਬਾਕੀ ਜੇ ਵੇਖਿਆ ਜਾਏ ਤਾਂ ਯਾਰ ਜਾਣ ਬੜੀ ਆ ਇਹਦੇ ਮਗਰ, ਅਸੀਂ ਪਾ ਕੇ ਇੱਥੇ ਨਾ ਇੱਥੇ ਪਾ ਕੇ ਅਸੀਂ ਇਹਦੇ ਨਾਲ ਜਨਰੇਟਰ ਵੀ ਖਿੱਚਿਆ ਵਾ ਵੱਡੇ ਵਾਲਾ, ਅਤੇ ਜਨਰੇਟਰ ਮਤਲਬ ਧੂ ਲੈਂਦਾ ਵਾ। ਬਾਕੀ ਉਹ ਗੱਲ ਵੱਖਰੀ ਹੈ, ਡਰਾਈਵਰ ਵਧੀਆ ਚਾਹੀਦਾ, ਚਲਾਉਣ ਵਾਲਾ ਕੁਛ ਵੀ ਧੂ ਸਕਦਾ ਮੋਟਰਸਾਈਕਲ, ਇਹ ਕੋਈ ਗੱਲ ਨਹੀਂ, ਕੋਈ ਵੀ ਮੋਟਰਸਾਈਕਲ ਧੂ ਸਕਦਾ, ਬਸ ਚਲਾਉਣਾ ਆਉਣਾ ਚਾਹੀਦਾ ਵਧੀਆ। ਬਾਕੀ ਆ ਇਹਦੀ ਮੈਂ ਪੂਛ ਵੀ ਵੱਡੀ ਸੀਗੀ, ਇੱਥੋਂ ਤੱਕ ਹੀ ਹੈ ਪੂਛ ਇਹਦੀ, ਇੱਥੋਂ ਤੱਕ, ਪਹਿਲਾਂ ਇੰਨੀ ਵੱਡੀ ਸੀ ਫਿਰ ਇੰਨੀ ਵੱਡੀ, ਸ਼ੌਂਕ ਹੀ ਯਾਰ ਬਸ। ਅਤੇ ਬਸ ਯਾਰ ਇਹੋ ਆਪਣਾ ਅੱਜ ਦਾ ਛੋਟਾ ਜਿਹਾ ਵਲੋਗ, ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਮਿਲਦਾ ਕਰ ਜਲਦੀ ਨੈਕਸਟ ਵਲੋਗ, ਟਿਲ ਦੈਨ ਟੇਕ ਕੇਅਰ, ਬਾਏ। ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਵਲੋਗ ਕਿੱਦਾਂ ਲੱਗਾ, ਅਤੇ ਮਿਲਦਾ ਕਰ ਜਲਦੀ ਨੈਕਸਟ ਵਲੋਗ, ਟਿਲ ਦੈਨ ਟੇਕ ਕੇਅਰ, ਬਾਏ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼।